वर्ल्ड न्यूज़ ਤੇ ਮੈਂ ਤੁਹਾਡੇ ਨਾਲ ਰਮਨ ਬਾਜਵਾ ਖਬਰਾਂ ਦਾ ਆਗਾਜ਼ ਕਰਾਂਗੇ ਪਰ ਇੱਕ ਨਜ਼ਰ ਹੁਣ ਤੱਕ ਦੀਆਂ ਹੈਡਲਾਈਨਸ ਤੇ। ਅਮਰੀਕਾ ਵਿੱਚ ਭਾਰਤ ਦੇ ਰਾਜਦੂਤ ਤਰਨਜੀਤ ਸੰਧੂ ਦਾ ਅਹਿਮ ਬਿਆਨ। ਮਹਾਮਾਰੀ ਦੇ ਬਾਵਜੂਦ ਦੋਹਾਂ ਦੇਸ਼ਾਂ ਵਿਚਾਲੇ $160 ਬਿਲੀਅਨ ਦੇ ਰਿਕਾਰਡ ਦੁਵੱਲੇ ਵਪਾਰ ਦੀ ਕੀਤੀ ਸ਼ਲਾਘਾ। ਆਸਟ੍ਰੇਲੀਆ ਵਿੱਚ ਲੋਕਾਂ ਦਾ ਪੰਜਾਬੀ ਵੱਲ ਵਧਿਆ ਰੁਝਾਨ। ਮਰਦਮਸ਼ੁਮਾਰੀ ਵਿੱਚ ਹੋਇਆ ਖੁਲਾਸਾ। SBS ਦੀ ਰਿਪੋਰਟ ਮੁਤਾਬਿਕ 5 ਸਾਲਾਂ ਵਿੱਚ ਪੰਜਾਬੀ ਬੋਲਣ ਵਾਲਿਆਂ ਦੀ ਗਿਣਤੀ ਵਿੱਚ 80% ਹੋਇਆ ਵਾਧਾ। यूक्रेनियन अनाज ਨੂੰ ਬਰਬਾਦ ਹੋਣ ਤੋਂ ਬਚਾਉਣ ਲਈ ਕੈਨੇਡਾ ਦੇਵੇਗਾ $50 ਮਿਲੀਅਨ। ਪ੍ਰਧਾਨ ਮੰਤਰੀ ਟਰੂਡੋ ਨੇ G7 ਮੁਲਕਾਂ ਨਾਲ ਰਲ ਕੇ ਅਗਲੇ ਕਦਮ ਚੁੱਕਣ ਦੀ ਪ੍ਰਗਟਾਈ ਵਚਨਬੱਧਤਾ। ਮਿਸੀਸਾਗਾ ਸ਼ਹਿਰ ਵਿੱਚ ਪੀਲ ਪੁਲਿਸ ਵੱਲੋਂ ਨਸਲਵਾਦ ਖਿਲਾਫ ਲੜਨ ਲਈ ਰੇਜ਼ ਅਗੇਂਸਟ ਰੇਜ਼ਿਜ਼ਮ ਦੇ ਨਾਮ ਹੇਠਾਂ ਕਰਵਾਇਆ ਗਿਆ ਇੱਕ ਇਵੈਂਟ। ਕਮਿਊਨਿਟੀ ਦੇ ਲੋਕਾਂ ਨੇ ਲਿਆ ਵੱਧ ਚੜ੍ਹ ਕੇ ਹਿੱਸਾ। ਤੇ ਕੈਨੇਡਾ ਵਿੱਚ ਮੰਕੀਪੌਕਸ ਦੇ 200 ਤੋਂ ਵਧੇਰੇ ਮਾਮਲਿਆਂ ਦੀ ਹੋਈ ਪੁਸ਼ਟੀ। ਹੈਲਥ ਕੈਨੇਡਾ ਦੁਆਰਾ ਪ੍ਰਵਾਨਿਤ ਵੈਕਸੀਨ ਇਮਵਾਵਿਨ ਦੀ ਵਰਤੋਂ ਲਈ ਸਿਫਾਰਸ਼ਾਂ ਜਾਰੀ। ਤੇ ਬੁਲੇਟਿਨ ਦਾ ਆਗਾਜ਼ ਕਰਦੇ ਹਾਂ ਅਮਰੀਕਾ ਤੋਂ। ਤਾਂ ਅਮਰੀਕਾ ਵਿੱਚ ਭਾਰਤ ਦੇ ਰਾਜਦੂਤ ਤਰਨਜੀਤ ਸਿੰਘ ਸੰਧੂ ਨੇ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਭਾਰਤ ਅਮਰੀਕਾ ਸੰਬੰਧਾਂ ਦੀਆਂ ਸੰਭਾਵਨਾਵਾਂ ਨੂੰ ਸਮਝਦੇ ਨੇ ਅਤੇ ਉਹਨਾਂ ਨੇ ਦੋਹਾਂ ਦੇਸ਼ਾਂ ਦਰਮਿਆਨ ਵਿਸ਼ਵਾਸ ਬਣਾਉਣ ਵਿੱਚ ਅਹਿਮ ਭੂਮਿਕਾ ਨਿਭਾਈ ਹੈ। ਸੰਧੂ ਨੇ ਕੋਵਿਡ-19 ਗਲੋਬਲ ਮਹਾਮਾਰੀ ਦੇ ਬਾਵਜੂਦ ਪਿਛਲੇ ਸਾਲ ਦੋਹਾਂ ਦੇਸ਼ਾਂ ਵਿਚਾਲੇ $160 ਬਿਲੀਅਨ ਦੇ ਰਿਕਾਰਡ ਦੁਵੱਲੇ ਵਪਾਰ ਦੀ ਸ਼ਲਾਘਾ ਕੀਤੀ ਹੈ। ਉਹਨਾਂ ਨੇ ਸ਼ਿਕਾਗੋ ਵਿੱਚ ਇੱਕ ਸਮਾਰੋਹ ਦੌਰਾਨ ਕਿਹਾ ਕਿ 1.4 ਬਿਲੀਅਨ ਨਾਗਰਿਕਾਂ ਦੇ ਮੁਖੀ ਹੋਣ ਦੇ ਨਾਤੇ ਸਾਡੇ ਪ੍ਰਧਾਨ ਮੰਤਰੀ ਨੇ ਸਾਨੂੰ ਸਾਰਿਆਂ ਨੂੰ ਵੱਡੇ ਸੁਪਨੇ ਲੈਣ ਲਈ ਉਤਸ਼ਾਹਿਤ ਕੀਤਾ ਹੈ। ਉਹਨਾਂ ਨੇ ਸੱਚਮੁੱਚ ਸਾਨੂੰ ਦਿਖਾਇਆ ਕਿ ਜੇਕਰ ਦ੍ਰਿੜ ਇਰਾਦੇ ਨਾਲ ਕੰਮ ਕੀਤਾ ਜਾਏ ਤਾਂ ਇਹ ਸੁਪਨੇ ਸਾਕਾਰ ਕੀਤੇ ਜਾ ਸਕਦੇ ਨੇ, ਜਿਵੇਂ ਕਿ ਵਿਸ਼ਵ ਦੇ ਨਕਸ਼ੇ ਤੇ ਭਾਰਤ ਦੇ ਉਭਾਰ ਤੋਂ ਦਿਸ ਰਿਹਾ। ਆਸਟ੍ਰੇਲੀਆ ਵਿੱਚ ਦੂਜੀਆਂ ਭਾਸ਼ਾਵਾਂ ਦੇ ਮੁਕਾਬਲੇ ਪੰਜਾਬੀ ਤੇਜ਼ੀ ਨਾਲ ਵੱਧ ਫੁੱਲ ਰਹੀ ਭਾਸ਼ਾ ਬਣ ਗਈ ਹੈ। 2021 ਦੀ ਮਰਦਮਸ਼ੁਮਾਰੀ ਇਸ ਗੱਲ ਦੀ ਪੁਸ਼ਟੀ ਕਰਦੀ ਹੈ ਕਿ ਪੰਜਾਬੀ ਆਸਟ੍ਰੇਲੀਆ ਵਿੱਚ ਦੂਜੀਆਂ ਭਾਸ਼ਾਵਾਂ ਦੇ ਮੁਕਾਬਲੇ ਸਭ ਤੋਂ ਵੱਧ ਹਰਮਨ ਪਿਆਰੀ ਭਾਸ਼ਾ ਬਣੀ ਹੈ। ਇਸ ਮੁਤਾਬਿਕ 229,000 ਤੋਂ ਵੱਧ ਲੋਕ ਘਰ ਵਿੱਚ ਇਸ ਦੀ ਵਰਤੋਂ ਕਰਦੇ ਨੇ, ਜੋ ਕਿ 2016 ਤੋਂ 80% ਵੱਧ ਹੈ। ਆਸਟ੍ਰੇਲੀਆ ਦੀ ਭਾਸ਼ਾਈ ਵਿਭਿੰਨਤਾ ਵੱਧ ਰਹੀ ਹੈ ਕਿਉਂਕਿ ਘਰ ਵਿੱਚ ਅੰਗਰੇਜ਼ੀ ਤੋਂ ਇਲਾਵਾ ਕਿਸੇ ਹੋਰ ਭਾਸ਼ਾ ਦੀ ਵਰਤੋਂ ਕਰਨ ਵਾਲੇ ਲੋਕਾਂ ਦੀ ਗਿਣਤੀ 2016 ਤੋਂ ਤਕਰੀਬਨ 800,000 ਵੱਧ ਕੇ 5.5 ਮਿਲੀਅਨ ਹੋ ਗਈ ਹੈ। SBS ਦੀ ਇੱਕ ਰਿਪੋਰਟ ਮੁਤਾਬਿਕ ਆਸਟ੍ਰੇਲੀਆ ਦੀ ਭਾਸ਼ਾਈ ਵਿਭਿੰਨਤਾ ਦਾ ਸਭ ਤੋਂ ਵੱਧ ਲਾਭ ਪੰਜਾਬੀ ਬੋਲਣ ਵਾਲੇ ਭਾਈਚਾਰੇ ਨੂੰ ਹੋਇਆ ਹੈ। ਆਸਟ੍ਰੇਲੀਆ ਬਿਊਰੋ ਆਫ ਸਟੈਟਿਕਸ ਦੁਆਰਾ ਜਾਰੀ ਜਨਗਣਨਾ 2021 ਦੇ ਅੰਕੜਿਆਂ ਤੋਂ ਪਤਾ ਚੱਲਦਾ ਹੈ ਕਿ ਪਿਛਲੇ 5 ਸਾਲਾਂ ਵਿੱਚ ਪੰਜਾਬੀ ਬੋਲਣ ਵਾਲਿਆਂ ਦੀ ਗਿਣਤੀ 80% ਵੱਧ ਕੇ 229,000 ਤੋਂ ਵੱਧ ਹੋ ਗਈ ਹੈ। ਅਮਰੀਕਾ ਦੇ ਫਲੋਰੀਡਾ ਦੇ ਇੱਕ ਹੋਟਲ ਵਿੱਚ 8 ਸਾਲਾ ਇੱਕ ਬੱਚੇ ਨੇ ਐਤਵਾਰ ਨੂੰ ਗਲਤੀ ਨਾਲ ਗੋਲੀਆਂ ਚਲਾ ਦਿੱਤੀਆਂ, ਜਿਸ ਨਾਲ 1 ਸਾਲ ਦੀ ਬੱਚੀ ਦੀ ਮੌਤ ਹੋਣ ਦੀ ਖਬਰ ਹੈ, ਜਦਕਿ 2 ਸਾਲ ਦੀ ਇੱਕ ਹੋਰ ਬੱਚੀ ਜ਼ਖਮੀ ਦੱਸੀ ਜਾ ਰਹੀ ਹੈ। ਅਧਿਕਾਰੀਆਂ ਨੇ ਜਾਣਕਾਰੀ ਦਿੱਤੀ ਹੈ ਬੱਚੇ ਦੇ ਪਿਤਾ ਨੇ ਬੰਦੂਕ ਨੂੰ ਆਪਣੇ ਪੋਨਸਕੋਲਾ ਮੋਟਲ ਦੇ ਕਮਰੇ ਦੀ ਅਲਮਾਰੀ ਵਿੱਚ ਲੁਕਾ ਕੇ ਰੱਖਿਆ ਸੀ। ਸਕੈਂਬੀਆ ਕਾਉਂਟੀ ਦੇ ਸ਼ੈਰਿਫ ਚਿਪ ਸਿਮਸ ਨੇ ਸੋਮਵਾਰ ਨੂੰ ਇੱਕ ਨਿਊਜ਼ ਕਾਨਫਰੰਸ ਵਿੱਚ ਕਿਹਾ ਕਿ ਜਿਵੇਂ ਹੀ ਬੱਚੇ ਦੇ ਪਿਤਾ ਕਮਰੇ ਵਿੱਚੋਂ ਬਾਹਰ ਨਿਕਲੇ ਤਾਂ ਉਹਨਾਂ ਦੇ ਬੇਟੇ ਨੇ ਬੰਦੂਕ ਲੱਭ ਲਈ ਤੇ ਗੋਲੀਆਂ ਚਲਾ ਦਿੱਤੀਆਂ, ਜਿਸ ਨਾਲ ਇੱਕ ਬੱਚੀ ਦੀ ਮੌਤ ਹੋ ਗਈ ਤੇ ਇੱਕ ਹੋਰ ਬੱਚੀ ਜ਼ਖਮੀ ਹੋ ਗਈ। ਬੱਚੀਆਂ ਉਸਦੇ ਪਿਤਾ ਦੀ ਪ੍ਰੇਮਿਕਾ ਦੀਆਂ ਸਨ। ਸਿਮਸ ਨੇ ਕਿਹਾ ਕਿ ਜ਼ਖਮੀ ਬੱਚੀ ਦੇ ਠੀਕ ਹੋਣ ਦੀ ਉਮੀਦ ਹੈ। ਕੈਨੇਡਾ ਦੀ ਪਬਲਿਕ ਹੈਲਥ ਏਜੰਸੀ ਨੇ ਸੋਮਵਾਰ ਨੂੰ ਪੁਸ਼ਟੀ ਕੀਤੀ ਹੈ ਕਿ ਦੇਸ਼ ਵਿੱਚ ਹੁਣ ਤੱਕ ਮੰਕੀਪੌਕਸ ਦੇ ਕੁੱਲ 235 ਕੇਸ ਦਰਜ ਕੀਤੇ ਗਏ ਨੇ। ਸਮਾਚਾਰ ਏਜੰਸੀ ਸ਼ਿੰਜੂਆ ਦੀ ਰਿਪੋਰਟ ਮੁਤਾਬਿਕ ਸਿਹਤ ਏਜੰਸੀ ਨੇ ਇੱਕ ਬਿਆਨ ਵਿੱਚ ਪੁਸ਼ਟੀ ਕੀਤੇ ਕੇਸਾਂ ਬਾਰੇ ਇੱਕ ਅਪਡੇਟ ਪ੍ਰਦਾਨ ਕਰਦੇ ਹੋਏ ਕਿਹਾ ਕਿ ਬ੍ਰਿਟਿਸ਼ ਕੋਲੰਬੀਆ 'ਚ 2, ਅਲਬਰਟਾ 'ਚ 4, ਓਨਟਾਰੀਓ ਤੋਂ 45 ਅਤੇ ਕਿਊਬਿਕ ਵਿੱਚ 184 ਮਾਮਲੇ ਸਾਹਮਣੇ ਆਏ ਨੇ। ਬਿਆਨ ਦੇ ਮੁਤਾਬਿਕ ਰਾਸ਼ਟਰੀ ਮਾਈਕਰੋਬਾਇਓਲੋਜੀ ਲੈਬੋਰੇਟਰੀ ਸ਼ੱਕੀ ਮਾਮਲਿਆਂ ਲਈ ਮੰਕੀਪੌਕਸ ਦੇ ਨਿਦਾਨ ਦੀ ਪੁਸ਼ਟੀ ਕਰਨ ਲਈ ਟੈਸਟ ਕਰਾਉਣਾ ਜਾਰੀ ਰੱਖਦੀ ਹੈ, ਜਦੋਂ ਕਿ ਸੂਬਾਈ ਖੇਤਰੀ ਜਨਤਕ ਸਿਹਤ ਅਤੇ ਸਿਹਤ ਸੰਭਾਲ ਪ੍ਰਣਾਲੀਆਂ ਕੇਸਾਂ ਦੀ ਜਾਂਚ ਅਤੇ ਪ੍ਰਕੋਪ ਪ੍ਰਬੰਧਨ ਕਰ ਰਹੀਆਂ ਨੇ। ਟੀਕਾਕਰਨ ਬਾਰੇ ਰਾਸ਼ਟਰੀ ਸਲਾਹਕਾਰ ਕਮੇਟੀ ਨੇ ਮੰਕੀਪੌਕਸ ਵਿਰੁੱਧ ਟੀਕਾਕਰਨ ਲਈ ਹੈਲਥ ਕੈਨੇਡਾ ਦੁਆਰਾ ਪ੍ਰਵਾਨਿਤ ਵੈਕਸੀਨ ਇਮਵਾਮਿਊਨ ਦੀ ਵਰਤੋਂ ਲਈ ਸਿਫਾਰਸ਼ਾਂ ਜਾਰੀ ਕੀਤੀਆਂ ਨੇ। ਬਿਆਨ ਵਿੱਚ ਕਿਹਾ ਗਿਆ ਹੈ ਕਿ ਸੂਬਾਈ ਅਤੇ ਖੇਤਰੀ ਜਨਹਿਤ ਸਿਹਤ ਅਥਾਰਟੀਆਂ ਨੇ ਆਪਣੀਆਂ ਮੰਕੀਪੌਕਸ ਟੀਕਾਕਰਨ ਮੁਹਿੰਮਾਂ ਸ਼ੁਰੂ ਕਰ ਦਿੱਤੀਆਂ ਨੇ ਅਤੇ ਵੱਧ ਜ਼ੋਖਮ ਵਾਲੀਆਂ ਆਬਾਦੀਆਂ ਨੂੰ ਟੀਕਾਕਰਨ ਕਰਨਾ ਸ਼ੁਰੂ ਕਰ ਦਿੱਤਾ ਹੈ। ਨਿਊਜ਼ੀਲੈਂਡ 6 ਗੇਮਜ਼ ਦੀ ਕਮੇਟੀ ਵੱਲੋਂ ਸਾਲ 2022 ਲਈ ਤੀਸਰੀ ਅਤੇ ਚੌਥੀਆਂ ਸਿੱਖ ਖੇਡਾਂ ਦਾ ਰਸਮੀ ਐਲਾਨ ਬਰੂਸ ਪੁਲਮੈਨ ਪਾਰਕ ਦੇ ਸੈਮੀਨਾਰ ਹਾਲ ਵਿੱਚ ਸਪਾਂਸਰਾਂ, ਖੇਡ ਕਲੱਬਾਂ, ਸਹਿਯੋਗੀਆਂ ਅਤੇ ਮੀਡੀਆ ਕਰਮੀਆਂ ਦੀ ਭਰਵੀਂ ਹਾਜ਼ਰੀ ਵਿੱਚ ਕੀਤਾ ਗਿਆ। ਪਿਛਲੇ ਸਾਲ ਕੋਵਿਡ ਦੇ ਸਖਤ ਨਿਯਮਾਂ ਦੇ ਚੱਲਦਿਆਂ ਪੂਰੀਆਂ ਤਿਆਰੀਆਂ ਦੇ ਬਾਵਜੂਦ ਵੀ ਇਹ ਖੇਡਾਂ ਨਹੀਂ ਹੋ ਪਾਈਆਂ ਸਨ।
ਇਸ ਲਈ ਇਸ ਸਾਲ ਤੀਸਰੇ ਅਤੇ ਚੌਥੇ ਸਾਲ ਦੀਆਂ ਖੇਡਾਂ ਇਕੱਠੀਆਂ ਕਰਵਾਈਆਂ ਜਾਣਗੀਆਂ। ਪ੍ਰੋਗਰਾਮ ਦੀ ਸ਼ੁਰੂਆਤ ਸਰਦਾਰ ਨਵਤੇਜ ਰੰਧਾਵਾ ਅਤੇ ਸਰਦਾਰ ਸ਼ਰਨਦੀਪ ਸਿੰਘ ਵੱਲੋਂ ਸਾਂਝੇ ਤੌਰ ਤੇ ਕੀਤੀ ਗਈ, ਜਿੱਥੇ ਉਹਨਾਂ ਆਏ ਹੋਏ ਮਹਿਮਾਨਾਂ ਨੂੰ ਜੀ ਆਇਆਂ ਆਖਿਆ। ਉਪਰੰਤ ਕਮੇਟੀ ਦੇ ਪ੍ਰਧਾਨ ਸਰਦਾਰ ਦਲਜੀਤ ਸਿੰਘ ਹੋਰਾਂ ਨੇ ਜਿੱਥੇ ਬੀਤੇ 2 ਵਰ੍ਹੇ ਦੀਆਂ ਖੇਡਾਂ ਬਾਰੇ ਜਾਣਕਾਰੀ ਦਿੱਤੀ, ਉੱਥੇ ਉਹਨਾਂ ਭਰੋਸਾ ਦਿਵਾਇਆ ਕਿ ਇਸ ਵਰ੍ਹੇ ਇਹ ਖੇਡਾਂ ਹੋਰ ਵੀ ਜਾਹੋ ਜਲਾਲ ਨਾਲ ਹੋਣਗੀਆਂ ਅਤੇ ਵੱਧ ਤੋਂ ਵੱਧ ਸਿੱਖ ਨੌਜਵਾਨਾਂ ਅਤੇ ਪਰਿਵਾਰਾਂ ਨੂੰ ਇਹਨਾਂ ਖੇਡਾਂ ਨਾਲ ਜੋੜਿਆ ਜਾਏਗਾ। ਕਮੇਟੀ ਦੇ ਚੇਅਰਮੈਨ ਸਰਦਾਰ ਤਾਰਾ ਸਿੰਘ ਬੈਂਸ ਨੇ ਆਪਣੇ ਸੰਬੋਧਨ ਵਿੱਚ ਜਿੱਥੇ ਇਹਨਾਂ ਖੇਡਾਂ ਅਤੇ ਖੇਡ ਮੈਨੇਜਮੈਂਟ ਵਿੱਚ ਵੱਧ ਤੋਂ ਵੱਧ ਔਰਤਾਂ ਦੀ ਸ਼ਮੂਲੀਅਤ ਤੇ ਜ਼ੋਰ ਦਿੱਤਾ, ਉੱਥੇ ਹੀ ਦੱਸਿਆ ਕਿ ਇਸ ਵਾਰ ਦੀਆਂ ਖੇਡਾਂ ਵਿੱਚ ਪੰਜਾਬੀ ਮੁੰਡਿਆਂ ਦੇ ਰਗਬੀ ਦੇ ਸ਼ੋਅ ਮੈਚ ਵੀ ਹੋਣਗੇ ਤਾਂ ਜੋ ਆਉਂਦੇ ਸਾਲਾਂ ਵਿੱਚ ਨਿਊਜ਼ੀਲੈਂਡ ਦੀ ਇਸ ਨੈਸ਼ਨਲ ਖੇਡ ਨੂੰ ਵੀ ਇਹਨਾਂ ਖੇਡਾਂ ਵਿੱਚ ਅਧਿਕਾਰੀ ਤੌਰ ਤੇ ਸ਼ਾਮਿਲ ਕੀਤਾ ਜਾ ਸਕੇ। ਖੇਡ ਕਮੇਟੀ ਨੇ ਸਾਂਝੇ ਰੂਪ ਵਿੱਚ ਬਟਨ ਦਬਾ ਕੇ ਵੱਡੀ ਸਕਰੀਨ ਤੇ ਖੇਡਾਂ ਦਾ ਐਲਾਨ ਕੀਤਾ। ਪ੍ਰੋਗਰਾਮ ਵਿੱਚ ਪਹੁੰਚੇ ਹੋਏ ਵੱਖ-ਵੱਖ ਕਲੱਬਾਂ ਅਤੇ ਕਮੇਟੀਆਂ ਦੇ ਬੁਲਾਰਿਆਂ ਨੇ ਜਿੱਥੇ ਸਿੱਖ ਖੇਡਾਂ ਦੀ ਕਮੇਟੀ ਨਾਲ ਸੰਪੂਰਨ ਤੌਰ ਤੇ ਸਹਿਯੋਗ ਕਰਨ ਦਾ ਯਕੀਨ ਦਿਵਾਇਆ। ਯੂਕਰੇਨੀਅਨ ਅਨਾਜ ਨੂੰ ਬਰਬਾਦ ਹੋਣ ਤੋਂ ਬਚਾਉਣ ਲਈ ਕੈਨੇਡਾ ਨੇ $50 ਮਿਲੀਅਨ ਦੇਣ ਦਾ ਵਾਅਦਾ ਕੀਤਾ ਹੈ। ਇਸ ਦੇ ਨਾਲ ਹੀ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਰੂਸ ਵੱਲੋਂ ਯੂਕਰੇਨ ਉੱਤੇ ਕੀਤੇ ਗਏ ਹਮਲੇ ਕਾਰਨ ਪੈਦਾ ਹੋਣ ਵਾਲੇ ਸੋਕੇ ਨੂੰ ਰੋਕਣ ਲਈ G7 ਮੁਲਕਾਂ ਨਾਲ ਰਲ ਕੇ ਅਗਲੇ ਕਦਮ ਚੁੱਕਣ ਦਾ ਤਹੀਆ ਵੀ ਪ੍ਰਗਟਾਇਆ। ਗਲੋਬਲ ਪੱਧਰ ਉੱਤੇ ਅਨਾਜ ਦੀ ਘਾਟ ਕਾਰਨ ਇਸ ਸਮੇਂ ਅਫਰੀਕਾ ਦੇ ਕਈ ਹਿੱਸੇ ਸੋਕੇ ਦੀ ਕਗਾਰ ਤੇ ਪਹੁੰਚ ਚੁੱਕੇ ਨੇ। ਟਰੂਡੋ ਨੇ G7 ਦੇ ਹੋਰਨਾਂ ਆਗੂਆਂ ਵੱਲੋਂ ਯੂਕਰੇਨ ਦੇ ਅਨਾਜ ਭੰਡਾਰਾਂ ਨੂੰ ਨਿਸ਼ਾਨਾ ਬਣਾਉਣ ਅਤੇ ਦੇਸ਼ ਦੀਆਂ ਵੱਡੀਆਂ ਬੰਦਰਗਾਹਾਂ ਉੱਤੇ ਐਕਸਪੋਰਟ ਨੂੰ ਰੋਕਣ ਲਈ ਰੂਸ ਨੂੰ ਜ਼ਿੰਮੇਵਾਰ ਠਹਿਰਾਇਆ। A year ago, at the G7 summit in the UK, we made the commitment to change our approach to investment for infrastructure with the goal of strengthening our partnership with others around the world. With Prime Minister Boris Johnson, where we had the opportunity to talk about these challenges with many African leaders. And earlier this month in Los Angeles, I met with my co-chair of the UN Secretary General's Sustainable Development Goals Advocates Group, Prime Minister Mia Mottley of Barbados. We focused on mobilizing all possible resources, government, the private sector, multilateral development banks, and philanthropic foundations. Since the G7 last year, we've made significant progress together, including commitments to support countries in managing their own energy transitions away from coal and other fossil fuels. Canada doubled its international climate finance commitment to $5.3 billion over 5 years, in large part to support these efforts, which include a $1 billion investment in the Accelerating Coal Transition Program. Of course, if we want to close the infrastructure gap, we have to find ways to incentivize greater private sector investment, because no amount of public money can single-handedly fix this issue. That's why, at home, organizations such as our Development Finance Institute, FinDev Canada, is helping build a blended finance platform in partnership with key institutional investors. We're doing this to lower the risks for private sector partners and put their capital to work to help solve today's big problems. Canada's private sector is already a significant investor in global infrastructure, and we're going to help them do even more of it. This group of countries is being the largest financier in assistance to investment projects in developing countries. We have to do more, and we also want to be this effort widely acknowledged in partnerships with developing countries. Multilateral development banks, and especially the World Bank, will be mobilized even further together with the private sector. Again, a wide effort of partnership with developing countries has to be undertaken. The areas you've heard the many areas in which these investment projects are going to be undertaken, but on 2 areas I want to put more stress. One is energy, and the other one is healthcare. Energy. It's quite clear that in the present situation, we'll have short-term needs that will require large investments in gas infrastructure in developing countries and elsewhere. But we have to make sure that they can be retroverted to carry hydrogen. So that's a way to reconcile short-term needs with long-term climate needs.
ਮਨਦੀਪ ਸਿੰਘ ਚੀਮਾ ਫਾਊਂਡੇਸ਼ਨ ਵੱਲੋਂ ਰਾਈਡ ਫॉर ਰਾਜਾ ਦਾ 10ਵਾਂ ਸਾਲਾਨਾ ਪ੍ਰੋਗਰਾਮ ਸਫਲਤਾਪੂਰਵਕ ਰਿਹਾ। ਵੱਡੀ ਗਿਣਤੀ ਵਿੱਚ ਮੋਟਰਸਾਈਕਲ ਕਲੱਬਾਂ ਨੇ ਇਸ ਰਾਈਡ ਵਿੱਚ ਹਿੱਸਾ ਲਿਆ। ਇਸ ਰਾਈਡ ਵਿੱਚ ਪੀਲ ਚਿਲਡਰਨ ਏਡ ਦੇ ਬੱਚਿਆਂ ਲਈ ਫੰਡ ਇਕੱਤਰ ਕੀਤਾ ਜਾਂਦਾ ਹੈ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਿੱਖ ਮੋਟਰਸਾਈਕਲ ਕਲੱਬ ਆਫ ਓਨਟਾਰੀਓ ਵੱਲੋਂ ਰਾਈਡ ਫॉर ਰਾਜਾ ਨਾਮ ਦੀ ਰਾਈਡ ਕਰਵਾਈ ਗਈ। ਇਹ ਰਾਈਡ ਮੁੱਖ ਰਾਜੇ ਦੀ ਲਾਈਫ ਨੂੰ ਧਿਆਨ ਵਿੱਚ ਰੱਖਦਿਆਂ ਕਰਵਾਈ ਗਈ। ਇਸ ਵਿੱਚ ਉਸ ਦੇ ਚੰਗੇ ਕੰਮ ਜਿਵੇਂ ਉਸ ਵੱਲੋਂ ਲੋਕਾਂ ਦੀ ਮਦਦ ਕਰਨਾ ਅਤੇ ਉਸ ਦੀ ਸੋਚ ਆਦਿ ਨੂੰ ਯਾਦ ਕੀਤਾ ਗਿਆ। ਦੱਸ ਦਈਏ ਕਿ ਇਸ ਪ੍ਰੋਗਰਾਮ ਵਿੱਚ ਇਕੱਠੇ ਹੋਏ ਫੰਡ ਰਾਹੀਂ ਪੀਲ ਚਿਲਡਰਨਸ ਏਡਸ ਦੀ ਮਦਦ ਕੀਤੀ ਜਾਂਦੀ ਹੈ। ਅੱਜ ਅਸੀਂ ਜੀ ਇੱਥੇ ਅੱਜ ਰਾਈਡ ਫॉर ਰਾਜਾ ਦੇ ਉੱਤੇ ਪਹੁੰਚੇ ਹੈਗੇ ਆ, ਜੋ ਕਿ ਰਾਜਾ ਦੀ ਮੈਮਰੀ ਦੇ ਵਿੱਚ 10 ਸਾਲਾਂ ਪਹਿਲਾਂ ਇਹ ਪ੍ਰੋਗਰਾਮ ਜਿਹੜਾ ਸੀਗਾ ਲੀਕਿਆ ਗਿਆ। ਉਹਨਾਂ ਦੀ ਮੈਮਰੀ ਦੇ ਵਿੱਚ ਇਕੱਠੇ ਹੋ ਕੇ ਵਧੀਆ ਕਾਜ਼ ਨੂੰ ਸਪੋਰਟ ਕਰਕੇ ਸਾਰੀ ਕਮਿਊਨਿਟੀ ਇੱਥੇ ਅੱਜ ਇਕੱਠੀ ਹੋਈ ਹੈ। ਸਿੱਖ ਮੋਟਰਸਾਈਕਲ ਕਲੱਬ, ਚੀਮਾ ਫੈਮਿਲੀ, ਪੀਲ ਚਿਲਡਰਨ ਏਡ ਸੁਸਾਇਟੀ, ਸੋ ਰਲ ਮਿਲ ਕੇ ਸਭ ਨੇ ਸਪੋਰਟ ਕੀਤੀ ਹੈਗੀ ਆ। ਜਿਵੇਂ ਕਿ ਪਿਛਲੇ 10 ਸਾਲਾਂ ਦੇ ਵਿੱਚ ਬਹੁਤ ਚੈਰਿਟੀ ਵਰਕ ਕੀਤਾ ਗਿਆ, ਅੱਜ ਵੀ ਉਸੇ ਤਰੀਕੇ ਦੇ ਨਾਲ ਹੀ ਕਮਿਊਨਿਟੀ ਇਕੱਠੀ ਹੋ ਕੇ ਆਪਣਾ ਦਾਨ ਕਰ ਰਹੀ ਆ। ਸੋ ਇੱਕ ਬਹੁਤ ਹੀ ਵਧੀਆ ਉਹਨਾਂ ਦੀ ਮੈਮਰੀ ਵਾਸਤੇ ਇਹ ਜਿਹੜੇ ਫੰਕਸ਼ਨ ਰੱਖੇ ਗਏ ਆ। ਤੇ ਨਾਲ ਦੀ ਨਾਲ ਜਿੱਥੇ ਕਿ ਆਪਾਂ ਨੂੰ ਪਤਾ ਹੈਗਾ ਉਹਨਾਂ ਦੇ ਸਟਰੀਟ ਵੀ ਬਰੈਂਪਟਨ ਉਹਨਾਂ ਦੇ ਨਾਂ ਦੇ ਉੱਤੇ ਇੱਥੇ ਨੇਮ ਕੀਤੀ ਗਈ ਸੀ ਕਾਉਂਸਲ ਬਾਰੇ। ਸੋ ਉਸ ਦੇ ਵਿੱਚ ਆਪਾਂ ਨੂੰ ਪਤਾ ਲੱਗਦਾ ਵੀ ਉਹਨਾਂ ਦੀ ਲੈਗੇਸੀ ਜਿਹੜੀ ਹੈਗੀ ਅੱਜ ਤੱਕ ਜਾਈ ਜਾਂਦੀ ਆ। ਤੇ ਇਹੋ ਜਿਹੇ ਇਵੈਂਟ ਕਰਦੇ ਰਵਾਂਗੇ। ਸੋ ਇੱਕ ਵਾਰੀ ਫਿਰ ਅਸੀਂ ਚੀਮਾ ਫੈਮਿਲੀ ਐਂਡ ਰਾਜਾ ਦੀ ਇੰਟਾਇਰ ਫੈਮਿਲੀ ਨੂੰ ਜੋ ਇਹਨਾਂ ਨੇ ਅੱਜ ਪ੍ਰੋਗਰਾਮ ਲੈ ਕੇ ਉਹਨਾਂ ਨੂੰ ਧੰਨਵਾਦ ਕਰਦੇ ਹਾਂ। ਤੇ ਇਹੋ ਜਿਹੀ ਅਸੀਂ ਆਸ ਰੱਖਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਅਗਲੇ ਵੀ 10 ਸਾਲਾਂ ਦੇ ਵਿੱਚ ਇਦਾਂ ਹੀ ਆਪਣਾ ਇਹ ਫੰਕਸ਼ਨ ਜਿਹੜਾ ਚੱਲਦਾ ਰਹੇ। ਸੋ ਅੱਜ ਅਸੀਂ ਕੈਨੇਡਾ ਦਾ ਸਭ ਤੋਂ ਵੱਡਾ ਸ਼ਹਿਰ, ਜੋ ਰਕਬੇ ਵਾਈਜ਼ ਸਭ ਤੋਂ ਵੱਡਾ ਸ਼ਹਿਰ ਹੈ, ਕੈਨੇਡਾ ਦਾ ਦਿਲ ਹੈ ਮਿਸੀਸਾਗਾ, ਉਸ ਧਰਤੀ ਤੋਂ ਪੀਲ ਚਿਲਡਰਨਸ ਫਾਊਂਡੇਸ਼ਨ ਦੀ ਇਮਾਰਤ ਦੇ ਵਿੱਚ ਖੜੇ ਹਾਂ, ਜਿੱਥੋਂ ਅੱਜ ਵੀ 10ਵੀਂ ਸਾਲਗਿਰਾ ਮਨਦੀਪ ਸਿੰਘ ਚੀਮਾ ਚੈਰੀਟੇਬਲ ਫਾਊਂਡੇਸ਼ਨ ਰਾਈਡ ਫॉर ਰਾਜਾ ਇੰਟਰਨੈਸ਼ਨਲ ਮਨਾ ਰਹੇ ਹਨ। ਸਿੱਖ ਮੋਟਰਸਾਈਕਲ ਕਲੱਬ ਡੇ 1 ਤੋਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਾ ਹੈ ਅਤੇ ਫੰਡ ਇਕੱਤਰ ਕਰਨ ਦੇ ਵਿੱਚ ਯੋਗਦਾਨ ਪਾਉਂਦਾ ਰਿਹਾ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਿੱਖ ਮੋਟਰਸਾਈਕਲ ਕਲੱਬ ਨੇ ontario ਦੀ ਧਰਤੀ ਤੇ ਦਸਤਾਰ ਦੀ ਪੂਰਨ ਮਾਨਤਾ ਦਾ ਸੰਘਰਸ਼ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਲੜਿਆ। ਇਸੇ ਤਰੀਕੇ ਦੇ ਨਾਲ ਹੁਣ ਅਸੀਂ ਸਸਕੈਚਵਨ ਤੇ ਨੋਵਾ ਸਕੋਸ਼ੀਆ ਦੇ ਦਸਤਾਰ ਦੀ ਪੂਰਨ ਮਾਨਤਾ ਦਾ ਸੰਘਰਸ਼ ਲੜ ਰਹੇ ਹਾਂ। ਆਸ ਕਰਦੇ ਹਾਂ ਕੌਮ ਨੂੰ ਹੱਕ ਜਲਦੀ ਮਿਲੇਗਾ ਅਤੇ ਰਾਈਡ ਫॉर ਕਾਜ਼ ਹਮੇਸ਼ਾ ਹੀ ਸਾਡੀ ਰਾਈਡ ਵਰਲਡ ਦੀਆਂ ਲੀਡਿੰਗ ਚੈਰਿਟੀਜ਼ ਵਾਸਤੇ ਕੈਨੇਡੀਅਨ ਕੈਂਸਰ ਸੁਸਾਇਟੀ, ਪ੍ਰੋਸਟੇਟ ਕੈਂਸਰ ਰਾਈਡ, ਰਾਈਡ ਫॉर ਟॉय, ਰਾਈਡ ਫॉर ਡੈਡ, ਜੋ ਇਸ ਤਰ੍ਹਾਂ ਦੀਆਂ ਬ੍ਰੈਸਟ ਕੈਂਸਰ ਅਵੇਅਰਨੈਸ ਰਾਈਡ ਵੱਡੀਆਂ ਰਾਈਡਾਂ ਨੇ, ਖਾਲਸਾ ਏਡ, ਯੂਨਾਈਟਿਡ ਸਿੱਖਸ, ਅਸੀਂ ਉਹਨਾਂ ਵਾਸਤੇ ਰਾਈਡ ਕਰਦੇ ਆਏ ਹਾਂ ਅਤੇ ਹੁਣ ਆਸ ਕਰਦੇ ਹਾਂ ਕਿ ਤੁਸੀਂ ਇਸੇ ਤਰ੍ਹਾਂ ਹੀ ਸਮੁੱਚੇ ਸਿੱਖ ਮੋਟਰਸਾਈਕਲ ਕਲੱਬ ਦਾ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਸਾਥ ਦਿੰਦੇ ਰਹੋਗੇ। ਤੁਹਾਡਾ ਸਮੁੱਚਾ ਸਿੱਖ ਮੋਟਰਸਾਈਕਲ ਕਲੱਬ ਦਿਲ ਦੀਆਂ ਗਹਿਰਾਈਆਂ ਤੋਂ ਰਿਣੀ ਰਹੇਗਾ। ਹਾਂਜੀ, ਅੱਜ ਮੈਂ ਚੀਮਾ ਪਰਿਵਾਰ, ਚੀਮਾ ਫਾਊਂਡੇਸ਼ਨ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦੀ ਹਾਂ, ਜਿਹੜਾ ਉਹਨਾਂ ਨੇ 1 ਲੱਖ ਦਾ ਗੋਲ ਰੱਖਿਆ ਹੈਗਾ, $100,000 ਦਾ ਗੋਲ ਰੱਖਿਆ ਹੈਗਾ ਆ ਚਿਲਡਰਨਸ ਏਡ ਸੁਸਾਇਟੀ ਨੂੰ ਪ੍ਰੋਵਾਈਡ ਕਰਨ ਲਈ। ਬਹੁਤ ਹੀ ਵਧੀਆ ਕਾਜ਼ ਲਈ ਇਹ ਫੰਡ ਰੇਜ਼ਿੰਗ ਕਰਦੇ ਹੈਗੇ ਆਪਦੇ ਭਰਾ ਦੀ ਯਾਦ ਦੇ ਵਿੱਚ। ਹਰ ਇੱਕ ਸਾਲ ਜਿੰਨੇ ਵੀ ਪੈਸੇ ਇਕੱਠੇ ਹੁੰਦੇ ਹੈਗੇ ਆ, ਬੱਚਿਆਂ ਦੀ ਸਕਾਲਰਸ਼ਿਪਸ ਲਈ ਜਾਂਦੇ ਹੈਗੇ ਨੇ, ਜਿਨ੍ਹਾਂ ਬੱਚਿਆਂ ਦੇ ਬ੍ਰੋਕਨ ਹੋਮਸ ਤੋਂ ਆਉਂਦੇ ਹੈਗੇ ਆ, ਫੋਸਟਰ ਕੇਅਰ ਦੇ ਵਿੱਚ ਰਹਿੰਦੇ ਹੈਗੇ ਆ, ਜਿਨ੍ਹਾਂ ਬੱਚਿਆਂ ਦੇ ਬੇਸਿਕਲੀ ਮਾਂ ਪਿਓ ਪ੍ਰੋਵਾਈਡ ਨਹੀਂ ਕਰ ਪਾਉਂਦੇ ਹੈਗੇ ਉਹ ਸਪੋਰਟ ਉਹਨਾਂ ਨੂੰ। ਸੋ ਆਈ ਥਿੰਕ ਇਸ ਤੋਂ ਵਧੀਆ ਕੋਈ ਕਾਜ਼ ਨਹੀਂ ਹੋ ਸਕਦਾ। ਤੁਸੀਂ ਇਸ ਬੱਚੇ ਦੀ ਫਿਊਚਰ ਬ੍ਰਾਈਟ ਕਰ ਰਹੇ ਹੈਗੇ ਹੋ, ਉਹਨਾਂ ਨੂੰ ਓਪਰਚੁਨਿਟੀ ਦੇ ਰਹੇ ਹੈਗੇ ਹੋ। ਸੋ ਮੈਂ ਚੀਮਾ ਪਰਿਵਾਰ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੀ ਹੈਗੀ ਹਾਂ ਕਿ ਆਪਣੀ ਭਰਾ ਦੀ ਯਾਦ ਦੇ ਵਿੱਚ ਉਹ ਇੰਨਾ ਵਧੀਆ ਇਵੈਂਟ ਰੱਖਦੇ ਹੈਗੇ ਆ। Couldn't be happier to be here for the 10th anniversary of the Ride for Raja event. Peel Children's Aid Society is what we're raising money for here today. $63,000 raised already. We're going to get to $100,000 when it's all said and done. And, you know, a lot of kids don't have the same advantages that a lot of us had growing up. Peel Children's Aid really helps level that playing field for kids in our community, giving them stability, giving them morality, giving them a leg up to kind of live a life that every Canadian deserves to have. So can't think of anything more Canadian than that. I wish everybody a safe ride out there today, and you know, thank you so much to all the organizers and all the sponsors for putting on such a great event. ਅੱਜ ਅਸੀਂ ਸਾਰੇ ਇਕੱਠੇ ਹੋਏ ਇੱਥੇ ਪੀਲ ਚਿਲਡਰਨਸ ਏਡ ਸੁਸਾਇਟੀ ਤੇ ਫॉर ਰਾਈਡ ਫॉर ਰਾਜਾ। ਰਾਜਾ ਤੇ ਮੇਰੀ ਬਹੁਤ ਪੁਰਾਣੇ ਜਾਣ ਪਛਾਣ ਸੀਗੇ ਤੇ ਕਾਫੀ ਮੈਨੂੰ ਹੈਲਪ ਕਰਦੇ ਸੀਗੇ ਜਦੋਂ ਮੈਂ ਇਲੈਕਸ਼ਨ 'ਚ ਖੜੀ ਹੋਈ ਸੀਗੇ। ਤੇ ਉਹ ਤੇ ਨਵਦੀਪ, ਉਹਨਾਂ ਦੀ ਸਿਸਟਰ ਤੇ ਪੂਰੇ ਪਰਿਵਾਰ ਸਾਡੇ ਨਾਲ ਬਹੁਤ ਪਿਆਰ ਹੈਗੇ। ਤੇ ਹਰ ਸਾਲ 10 ਸਾਲ ਹੋ ਗਏ ਰਾਈਡ ਫॉर ਰਾਜਾ ਚੱਲਦੇ ਰਹੇ। hundreds of thousands of dollars ਉਹਨਾਂ ਨੇ ਇਕੱਠੇ ਕਰਕੇ ਦਿੱਤੇ ਪੀਲ ਚਿਲਡਰਨਸ ਏਡ ਸੁਸਾਇਟੀ। ਦੇਖੋ ਕਾਫੀ ਬੱਚੇ, they don't have families, they don't have stable homes, their parents are sometimes abusive, sometimes they're on drugs, so it's very difficult. We want to make sure
हर एक एक बच्चे सेफ रह सकते। मैं यही कहना चाहना कि राइट फॉर राजा एक एग्जाम्पल है कि किस तरीके नाल अगर सानू परमात्मा कई बार असी परमात्मा तो शक करना भी शुरू कर दिंदे हैगे आ जिवें कि तुहानूं सारिਆਂ ਨੂੰ पता है कि पंजाब मिका भैन जी ਦੇ ब्रदर अचनचेत एक्सीडेंट ਦੇ ਵਿੱਚ मोटरसाइकिल ਦੇ एक्सीडेंट 'ਚ ਉਹਨਾਂ ਦੀ ਡੈਥ ਹੋ ਗਈ ਸੀਗੀ सो शी वॉज डेवस्टेटेड पर किते ना किते परमात्मा ने आप आके उन्होंने हिम्मत दी तो कहा कि जो भी होया तेरा पाना आप जिवें कहने हैं तेरा पाना मीठा ला के सो उस दुखदाई इवेंट में किस तरीके नाल उन्होंने एक कम्यूनिटी सर्विस का एक मुद्दा बना लिया किस तरीके नाल उन्होंने चेंज कर दिता अज असीं कह सकते हैं मान ला कि अज 10वीं राइड है कि उन्होंने लुक अराउंड जी कम्यूनिटी इकट्ठी हुई है सारे मिल के इस इवेंट की सपोर्ट करके ये दस रहे हैं कि जब असीं इकट्ठे होंगे हैं किसी दुखदाई घटना भी किवें अपने जिवें कहने हैं नाम जपो किरत करो वंड छको जिहड़ा है प्रिंसीपल साडा है वो एक्सपीरियंस को चेंज कर दिंदे हैं अगेन मैं पूरी कम्यूनिटी का धन्नवादी है मिसिसागा मॉल्टन जिले में राइड हो रही है उन्होंने रेजिडेंट का बड़ा बड़ा धन्नवाद। ਮਿਸਿਸਾਗਾ ਸ਼ਹਿਰ ਵਿੱਚ ਪੀਲ ਪੁਲਿਸ ਵੱਲੋਂ ਨਸਲਵਾਦ ਖਿਲਾਫ ਲੜਨ ਲਈ ਰੇਸ ਅਗੇਂਸਟ ਰੇਜ਼ੀਅਮ ਦੇ ਨਾਮ ਹੇਠ ਇੱਕ ਇਵੈਂਟ ਕਰਵਾਇਆ ਗਿਆ। ਮਿਸਿਸਾਗਾ ਵਿੱਚ ਪੀਲ ਪੁਲਿਸ ਵੱਲੋਂ ਆਯੋਜਿਤ ਰੇਸ ਫਾਰ ਰੇਜ਼ੀਅਮ ਵਿੱਚ ਕਮਿਊਨਿਟੀ ਦੇ ਲੋਕਾਂ ਵੱਲੋਂ ਵੱਧ ਚੜ੍ਹ ਕੇ ਸ਼ਿਰਕਤ ਕੀਤੀ ਗਈ ਅਤੇ ਇਸ ਰੇਸ ਵਿੱਚ ਵੱਧ ਤੋਂ ਵੱਧ ਹਿੱਸਾ ਲਿਆ ਗਿਆ। ਪ੍ਰਬੰਧਕਾਂ ਮੁਤਾਬਿਕ ਰੇਸ ਅਗੇਂਸਟ ਰੇਜ਼ੀਅਮ ਦੌੜ ਦੀ ਸਿਰਜਣਾ ਵਿਭਿੰਨ ਸੱਭਿਆਚਾਰ ਧਰਮ ਅਤੇ ਨਸਲੀ ਪਿਛੋਕੜ ਵਾਲੇ ਮੈਂਬਰਾਂ ਨੂੰ ਇੱਕ ਸਿਹਤਮੰਦ ਸਰੀਰ ਅਤੇ ਵਧੀਆ ਮਾਹੌਲ ਉਤਸ਼ਾਹਿਤ ਕਰਨ ਲਈ ਕੀਤੀ ਗਈ ਹੈ। ਜਦੋਂ ਅਸੀਂ ਮੈਂ ਸਿਕਿਉਰਿਟੀ ਗਾਰਡ ਵਗੈਰਾ ਕੰਮ ਕਰਦਾ ਸੀ ਉੱਥੇ ਅਪ ਇਨ ਬੇਰੀ ਸੋ ਉੱਥੇ ਰੇਸਿਜ਼ਮ ਦੀ ਕਾਫੀ ਬਹੁਤ ਵੱਡਾ ਇਸ਼ੂ ਸੀਗਾ ਸੋ ਉਹ ਤੁਹਾਨੂੰ ਕਹਿੰਦੇ ਸੀ ਤੁਸੀਂ ਆਪਣੀ ਕੰਟਰੀ ਵਾਪਸ ਚਲੇ ਜਾਓ ਤੁਸੀਂ ਇੱਥੇ ਬਿਲੋਂਗ ਨਹੀਂ ਕਰਦੇ ਆਪਣਾ ਤੁਹਾਡੀ ਇਹ ਕੰਟਰੀ ਤੁਹਾਡੇ ਵਾਸਤੇ ਹੈ ਨਹੀਂ। So we feel this is a good community building event, a positive activity to send a strong message that we stand united against all forms of discrimination, racism, anti-black racism, Islamophobia, etc. So today is the 21st annual Race Against Racism here in Peel, and I think if you just look at what's happened internationally in Oslo, within the last 48 hours, a country put into turmoil because of hate and racism and because of extremist views. It's important for a community to always find an opportunity to be strong together and be united. This is an important statement. Really, we have to make a bold stand against hate in this community, and this is the perfect example. It's community, it's youth, it's our elected officials, it's sponsors, it's the police as an enabler for it. We're a stronger community that way together. Familiar faces, like the people that are going to be policing your neighborhood, you know, it helps if they look like you and they speak your language as well. So it's good to like talk to them and be able to know how they work, how they function, and ask them questions. I guess understanding, getting the community together with different groups and everything will give you a better understanding of the diversity of the many groups that we have within our community. It's important for our police and other members of the community to come together in a positive event, sending a strong message that we stand against all forms of hate and racism. And, you know, essentially we have an issue of racism within various organizations and institutions, and here today we're saying, I don't know, this event's been happening for a couple of dozen years, that there's no place for racism in Peel region. ਸਾਊਥ ਏਸ਼ੀਅਨ ਭਾਈਚਾਰੇ ਅੰਦਰ ਅਜੇ ਵੀ ਭਾਈਚਾਰੇ ਪ੍ਰਤੀ ਕਈ ਤਰ੍ਹਾਂ ਦੇ ਵਿਤਕਰੇ ਨੇ। ਹਾਲਾਂਕਿ ਭਾਈਚਾਰੇ ਦੇ ਮੈਂਬਰਾਂ ਵੱਲੋਂ ਇਸ ਪ੍ਰਤੀ ਕਾਫੀ ਕੰਮ ਕੀਤੇ ਜਾ ਰਹੇ ਨੇ। ਸਾਊਥ ਏਸ਼ੀਅਨ ਭਾਈਚਾਰੇ ਦੇ ਇੱਕ ਅਜਿਹੇ ਹੀ ਮੈਂਬਰ ਨੇ ਜਿਨ੍ਹਾਂ ਸਮਾਜ ਦੀ ਪਰਵਾਹ ਕੀਤੇ ਬਿਨਾਂ ਆਪਣੇ ਖੁਦ ਦੇ ਇੱਕ ਫੈਸ਼ਨ ਬ੍ਰਾਂਡ ਦੀ ਸ਼ੁਰੂਆਤ ਕੀਤੀ ਹੈ। Not so lucky on my dad's side. Sorry, I'm going to cry. Not so lucky on that side. That side does have, you know, they have racism problems, and they also have, you know, I've had some people stop talking to me because मैं, you know, खुद मैं out हैगी हां। ਪਹਿਲਾਂ ਕਦੋਂ ਮੈਂ, you know, ਅੰਦਰ ਸੀਗੀ ਕਲੋਜ਼ਟ ਦੇ ਵਿੱਚ, ਉਸ ਦੇ ਸਭ ਕੁਝ ਠੀਕ ਹੈ, ਪਰਿਵਾਰ ਦਾ, you know, ਪ੍ਰੋਬਲਮ ਹੈਗੀ ਹੈ and now it's like ਮੈਂ ਚੂਜ਼ ਕੀਤਾ ਹੋਇਆ ਵਾ ਮੈਂ ਇਹ you know, ਲੋਕਾਂ ਦੇ ਨਾਲ ਬੋਲਣਾ ਨਹੀਂ। ਮੈਂ ਇਹ ਦੇਖਿਆ ਸੀ ਕਿ ਤਾਂ ਮੇਰੀ ਕੀ ਕਹਾਣੀ ਦੇ ਨਾਲ ਕਿ because I'm queer, I'm non-binary,
I didn't have a place. ਮੇਰੇ ਕੋਲ ਕੋਈ ਜਗ੍ਹਾ ਨਹੀਂ ਹੈਗੀ ਪਰਿਵਾਰ ਦੇ ਵਿੱਚ. ਮੈਂ ਪਹਿਲੀ ਹੈਗੀ ਆ ਕਦੋਂ ਮੇਰੀ ਸਾਰੇ ਪਰਿਵਾਰ ਦੇ ਵਿੱਚ ਕਦੋਂ ਲਾਈਕ ਆਊਟ ਹੈਗੀ ਆ ਸੋ ਮੈਂ ਲੋਕਾਂ ਨੂੰ ਪਤਾ so I don't know ਕਿੰਨੇ ਹੈਗੇ ਚੁੱਪੇ ਹੋਏ but ਮੈਂ ਹੈਗੀ ਮੈਂ ਆਊਟ ਆ ਮੈਂ ਕੱਲੀ ਆ ਤੇ ਕਦੋਂ ਸਪੈਸ਼ਲੀ ਹੁੰਦਾ ਵਾ ਕਦੋਂ ਤੁਸੀਂ ਫੈਮਿਲੀ ਫੰਕਸ਼ਨ ਤੇ ਹੈਗੇ ਨਾ ਇੱਕ ਪਾਸਾ ਬੁਰੀਆਂ ਦਾ ਹੁੰਦਾ ਵਾ ਇੱਕ ਪਾਸਾ ਬੰਦਿਆਂ ਦਾ ਹੁੰਦਾ ਵਾ but ਕਦੋਂ ਮਿਡਲ ਵਾਲੇ ਲੋਕੀ ਆਪਾਂ ਕਿੱਥੇ ਜਾਂਦੇ ਆ so it's a that confusing like also you don't feel safe asli queer ਹੁੰਦਾ ਵਾ ਕੋਈ ਵੀ ਕਦੋਂ ਇਹ heteronormity ਨੂੰ reject ਕਰਦਾ so heteronormity ਹੁੰਦਾ ਵਾ basically that ਤੁਸੀਂ ਪੈਦਾ ਹੁੰਦੇ ਆ if ਤੁਸੀਂ ਔਰਤ ਆ ਤੁਸੀਂ ਮਰਦ ਦੇ ਨਾਲ ਵਿਆਹ ਕਰਨਾ if ਤੁਸੀਂ ਮਰਦ ਆ ਤੁਸੀਂ ਔਰਤ ਦੇ ਨਾਲ ਵਿਆਹ ਕਰਨਾ and that's it simple ਪਰ ਅਸਲੀ ਜ਼ਿੰਦਗੀ simple ਨਹੀਂ ਹੁੰਦੀ and there are some people that are different and beautifully different and they don't fall there and it's not fair that we don't get to express ourselves the way we want to express just because we don't fit the puzzle piece. Our puzzle piece is slightly different and apna pyar haje pyar ta hega va koi alag nahi it's the same pyar but it just looks different. I think when it comes to queer women apna problem hega va that we take on all these insults all the time and up just lend them we're just like okay we'll just take it and then all of a sudden you know up strong but they are probably in our 30s and our 40s and all of a sudden we're being ourselves right and that's when problem hundiya you know like that's where the problem comes person but that's the expression of the brand it's that's half Punjabi and half from Toronto. We Serve Canada ਸੰਸਥਾ ਵੱਲੋਂ ਬੀਤੇ ਵੀਕਐਂਡ 'ਚ ਇੱਕ ਵੈਲਨੈਸ ਫੈਸਟੀਵਲ ਨਾਮਕ ਉਪਰਾਲਾ ਕਰਾਇਆ ਗਿਆ ਜੋ ਸਾਊਥ ਏਸ਼ੀਅਨ ਭਾਈਚਾਰੇ ਵਿੱਚ ਸਿਹਤ ਅਤੇ ਤੰਦਰੁਸਤੀ ਦੇ ਵਿਸ਼ੇ ਤੇ ਕੇਂਦਰਿਤ ਰਿਹਾ। ਵੈਲਨੈਸ ਵਿੱਚ ਵਿਚਾਰ ਚਰਚਾਵਾਂ ਅਤੇ ਯੋਗ ਅਭਿਆਸਾਂ ਨਾਲ ਪ੍ਰੋਗਰਾਮ ਦੀ ਸਮਾਪਤੀ ਹੋਈ। ਯੋਗ ਪੋਸ਼ਕ ਆਹਾਰ ਅਤੇ ਸੰਪੂਰਨ ਤੰਦਰੁਸਤੀ ਨਾਲ ਸੰਬੰਧਿਤ ਕਈ ਮੁੱਦਿਆਂ ਤੇ ਮਾਹਿਰਾਂ ਵੱਲੋਂ ਸੈਮੀਨਾਰ ਕਰਾਏ ਗਏ। ਭਾਰਤ ਤੋਂ ਵੀ ਕਈ ਲੋਕਾਂ ਨੇ ਆਨਲਾਈਨ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ। We covered how pranayama brings a flow within us which is natural that we are born with to empower us to heal ourselves, supports healing our body to our natural state. Start your day with pranayama and you end your day with your pranayama. You spend your day beautifully and you have a good night's rest also that you can enjoy. So pranayama is something that helps us through our life, throughout, every day. The time of the year that we chose is because of the International Yoga Day, which is on 21st June, and it's the 8th International Yoga Day. It's been put together by United Nations, World Health Organization, and because yoga has now become an international or a global process of looking into yourself. The brainchild behind this event is Anu Srivastava. She wanted the community to come out and be part of the living with wellness, feel the life post-pandemic. Great speakers that are motivating, empowering people to take care of themselves, whether it's pandemic, whether it's not pandemic. What is important here and the message behind is we or I, and we need to really take care of ourselves. ਅਪਾਹਜ ਲੋਕਾਂ ਦੇ ਹੱਕਾਂ ਲਈ ਬਿੱਲ C-22 ਦੀ ਗੱਲ ਅਕਸਰ ਹੀ ਸੁਣਨ ਨੂੰ ਮਿਲਦੀ ਹੈ। ਮਾਹਿਰਾਂ ਦਾ ਕਹਿਣਾ ਹੈ ਕਿ ਇਸ ਬਿੱਲ ਵਿੱਚ ਬਹੁਤ ਕੰਮ ਕਰਨ ਦੀ ਜ਼ਰੂਰਤ ਹੈ। ਬਿੱਲ ਨੂੰ ਜਲਦ ਤੋਂ ਜਲਦ ਕਾਨੂੰਨ ਬਣਾਉਣ ਦੀ ਲੋੜ ਹੈ ਤਾਂ ਕਿ ਖਾਸ ਜ਼ਰੂਰਤਾਂ ਵਾਲੇ ਲੋਕਾਂ ਦੀ ਬਿਹਤਰੀ ਵਾਸਤੇ ਕੁਝ ਠੋਸ ਕਦਮ ਚੁੱਕੇ ਜਾ ਸਕਣ। डिसेबिलिटी बेनिफिट है एक फेडरल गवर्नमेंट दा वादा डिसेबल्ड लोकां लई इस मुल्क विच कि तुहानू थोड़े होर पैसे दे जासन कदी तुसी गुरबत विच रहिंदे हो। सो जिन्हां लोकां प्रोविंशियल डिसेबिलिटी टाइप दी इनकम मिलदी है जिवें कि एक किस्म दा जेहड़ा असी समझदे हां वेलफेयर है इस किस्म दे जेहड़े प्रोग्राम खास तौर ते जेहड़े रहाइश लई खाने लई पैसे देंदे
ਬੰਦਿਆਂ ਨੂੰ ਜਿਨ੍ਹਾਂ ਨੂੰ ਮੁxtਲਿਫ ਕਿਸਮ ਦੀ ਮਾਜ਼ੂਰੀਆਂ ਔਰ ਡਿਸੇਬਿਲਿਟੀਜ਼ ਹੋਣ ਜਿਸ ਵਜ੍ਹਾ ਤੋਂ ਉਹ ਖੁਦ ਪੂਰੀ ਤਰ੍ਹਾਂ ਕਮਾ ਨਹੀਂ ਸਕਦੇ ਸਾਰੀ ਪਾਰਟੀਆਂ ਨੇ ਇਹਨੂੰ ਸਪੋਰਟ ਕੀਤਾ ਤੇ ਇਹ ਬਿੱਲ ਇਸ ਕਰਕੇ ਇੰਟਰੋਡਿਊਸ ਕੀਤਾ ਕਿ ਕੈਨੇਡਾ 'ਚ ਕੋਈ ਇਸ ਤਰ੍ਹਾਂ ਦਾ ਡਿਸੇਬਿਲਿਟੀ ਬੈਨੀਫਿਟ ਫੈਡਰਲ ਲੈਵਲ ਤੇ ਨਹੀਂ ਹੈ ਜਿਹੜਾ ਕਿ ਕੈਨੇਡੀਅਨਸ ਵਿਦ ਡਿਸੇਬਿਲਿਟੀਜ਼ ਨੂੰ ਫਾਈਨੈਂਸ਼ੀਅਲ ਸਪੋਰਟ ਕਰ ਸਕੇ ਜਿਸ ਤਰ੍ਹਾਂ ਕਿ ਹੁਣ ਇਨਫਲੇਸ਼ਨ ਬੜੀ ਹਾਈ ਹੈ ਤੇ ਜਿਹੜੇ ਸਟੈਟਿਸਟਿਕਸ ਹੈ ਉਹ ਕਹਿੰਦੇ ਆ ਕਿ ਜਿਹੜੇ ਹਰੇਕ 4 ਚੋਂ 1 ਬੰਦਾ ਜਿਹੜਾ ਡਿਸੇਬਲ ਹੈਗਾ ਉਹ ਜਿਹੜੀ ਕੈਨੇਡੀਅਨ ਪਾਵਰਟੀ ਲਾਈਨ ਆ ਉਸ ਤੋਂ ਥੱਲੇ ਲਿਵ ਕਰ ਰਿਹਾ ਜੇ ਕੋਈ ਹੁਣ ਆਪਾਂ ਨੇ ਜਦੋਂ ਪੈਂਡੈਮਿਕ ਆਇਆ ਤੇ ਸਰਵ ਦੀ ਜਿਹੜੀ ਪੇਮੈਂਟ ਸੀਗੀ ਉਹ ਅਪਰੋਕਸੀਮੇਟਲੀ $2,000 ਪਰ ਪਰਸਨ ਗਵਰਨਮੈਂਟ ਨੇ ਦਿੱਤੀ ਤੇ ਉਹਨਾਂ ਨੇ ਸਮਝਿਆ ਕਿ ਕੈਨੇਡਾ 'ਚ ਇੱਕ ਬੰਦੇ ਨੂੰ ਆਪਣਾ ਖਾਣ ਪੀਣ ਵਾਸਤੇ ਜੇ ਉਹਨਾਂ ਨੇ ਰਹਿਣਾ ਹੈ ਬਿਨਾਂ ਜੌਬ ਦੇ ਤੇ ਉਹਨਾਂ ਨੂੰ 2000 ਮਿਨੀਮਮ ਜਿਹੜੀ ਹੈਗੀ ਆ ਉਹ ਇਨਕਮ ਮੰਥਲੀ ਚਾਹੀਦੀ ਹੈ ਪਰ ਜਿਹੜੇ ਡਿਸੇਬਲ ਪੀਪਲ ਹੈ ਜਿਹੜੇ ਉਹਨਾਂ ਦੀ ਤੁਸੀਂ ਡਿਸੇਬਲ ਕੈਨੇਡੀਅਨਸ ਦੀ ਦੇਖੋ ਉਹ ਡੀਐਸਪੀ ਦੀ ਪੇਮੈਂਟ $1180 ਹੈਗੀ ਹੈ ਤੇ ਜਿਹੜਾ ਹੋਰ ਕਈ ਪ੍ਰੋਵਿੰਸਿਸ 'ਚ ਸਿਰਫ $650 ਹੈ ਤੇ ਜੇ ਬਾਕੀ ਕੈਨੇਡੀਅਨਸ ਨੂੰ $2000 ਨਾਲ ਫੂਡ ਸ਼ੈਲਟਰ ਤੇ ਹਾਊਸਿੰਗ ਅਫੋਰਡੇਬਿਲਿਟੀ ਹੈ ਤੇ ਡਿਸੇਬਲ ਲੋਕੀ ਕਿੱਦਾਂ $1100 ਨਾਲ ਗੁਜ਼ਾਰਾ ਕਰ ਲੈਣਗੇ ਸਾਨੂੰ ਇਹ ਚਾਹੀਦਾ ਕਿ ਇਹ ਬਿੱਲ ਫਟੋਫਟ ਲਾਅ ਬਣ ਜਾਵੇ ਐਕਟ ਬਣ ਜਾਵੇ ਸਾਡੀ ਪਾਰਲੀਮੈਂਟ ਹਾਊਸ ਆਫ ਕਾਮਨ ਸੈਨੇਟ ਇਸ ਬਿੱਲ ਨੂੰ ਮੁਕੰਮਲ ਲਾਅ ਬਣਾ ਦੇ ਹੈ ਕਿ ਫਿਰ ਜਿਹੜੀ ਉਹ ਤਫਸੀਲ ਲੋਕ पे ਪੁੱਛਦੇ ਨਾ ਕਿ ਡਿਟੇਲਸ ਨਹੀਂ ਚੀਜ਼ਾਂ ਨਹੀਂ ਵਿੱਚ ਹੀ ਹੋਣਾ ਚਾਹੀਦਾ ਹੂ ਹੋਣਾ ਚਾਹੀਦਾ ਉਹ ਸਾਰਾ ਰੈਗੂਲੇਸ਼ਨਸ ਵਿੱਚ ਬਣ ਸੀ ਉਹ ਡਿਜ਼ਾਈਨ ਵਰਕ ਜਿਹੜਾ ਹੈ ਇੰਪਲੀਮੈਂਟੇਸ਼ਨ ਵਰਕ ਜਿਹੜੇ ਸਵਾਲ ਲੋਕ ਕਰ ਰਹੇ ਨੇ ਉਹ ਰੈਗੂਲੇਸ਼ਨਸ ਵਿੱਚ ਬਣ ਸੀ ਅਮਰੀਕਾ ਵਿੱਚ ਸੁਪਰੀਮ ਕੋਰਟ ਨੇ ਇੱਕ ਬਹੁਤ ਵੱਡਾ ਤੇ ਇਤਿਹਾਸਿਕ ਫੈਸਲਾ ਸੁਣਾਉਂਦੇ ਹੋਏ ਦੇਸ਼ ਵਿੱਚ ਗਰਭਪਾਤ ਦੇ ਅਧਿਕਾਰ ਨੂੰ ਖਤਮ ਕਰ ਦਿੱਤਾ ਹੈ ਗਰਭਪਾਤ ਦਾ ਮੁੱਦਾ ਅਮਰੀਕਾ ਦੀ ਰਾਜਨੀਤੀ ਵਿੱਚ ਸਭ ਤੋਂ ਵੱਡੇ ਮੁੱਦਿਆਂ ਵਿੱਚੋਂ ਰਿਹਾ ਹੈ ਅਮਰੀਕਾ ਵਿੱਚ ਗਰਭਪਾਤ ਦੀ ਸੰਵਿਧਾਨਿਕ ਸੁਰੱਖਿਆ ਪਿਛਲੇ 50 ਸਾਲਾਂ ਤੋਂ ਸੀ ਜਿਸ ਦੇ ਸੰਬੰਧ ਵਿੱਚ ਪਰਿਵਾਰ ਬੱਚਿਆਂ ਅਤੇ ਸਮਾਜਿਕ ਵਿਕਾਸ ਮੰਤਰੀ ਕਰੀਨਾ ਗੋਲਡ ਵੱਲੋਂ ਇਸ ਬਾਰੇ ਵਿਚਾਰ ਸਾਂਝੇ ਕੀਤੇ ਗਏ Well, look, first of all, Joyce, I mean, I think even if we saw that the leak happened a couple of months ago, it doesn't make today any harder for women in the United States or, quite frankly, women around the world. This decision, I think, sends a chill through all of us. It's really disappointing to see. And, as we talked about previously, we're going to have to see how this rolls out. Canada is going to continue to be there to support women around the world as we have been for years. But I think we also have to understand that in the United States, there's going to be American states that are going to legislate quickly, like California and New York, to make sure that abortion is legal and accessible and available in their states. And understanding that, a low-income teenager from Texas, well, that's something that we are discussing. As we talked about, we will be there. I think there's, lots of Canadians that want to make sure that women who are seeking abortions can have access to them. There's lots of conversations about, medical abortions versus surgical abortions. We're having conversations about this, and we want to be there for American women. Again, it might not be the first choice because there may be somewhere closer for an American woman to go as opposed to coming all the way up to Canada. But I think this is something that we have to look at seriously. We have to understand what the needs are, and I think we need to be there. I think, again, this is a question. A lot of people, when they think about abortions, they think about surgical abortions, but actually medical abortions are, can, depending on what the circumstances in, can be easier to manage, can actually be done from home. You don't necessarily have to come to Canada. But what we also have to consider is what some of these laws in the United States would do. You don't want to be in a situation where a woman who takes a medical abortion and has complications then doesn't go to the hospital for fear of being criminally charged for that. We see that in other countries where that happens. So we need to think very carefully about how we support American women either here in Canada or in the United States. But this is something that, look, I think the women's movement and women are reeling from today. And, it's just so devastating. If an American comes to Canada for
medical services, they would have to pay out of pocket because obviously we have a single payer system here in Canada. So we need to do some serious thinking about this. We also need to see how other US states react and respond. But it's really a devastating decision, and it's a really sad day for women in the world. ਟੋਰਾਂਟੋ ਦੇ ਪੱਛਮੀ ਸਿਰੇ ਉੱਤੇ ਕਾਰਜੈਕਿੰਗ ਦੇ ਮਾਮਲੇ ਵਿੱਚ ਇੱਕ 34 ਸਾਲਾ ਮਹਿਲਾ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਕਾਰਜੈਕਿੰਗ ਸੋਮਵਾਰ 20 ਜੂਨ ਨੂੰ ਵੈਸਟਰਨ ਰੋਡ ਤੇ ਲਾਰੈਂਸ ਐਵਨਿਊ ਵੈਸਟ ਉੱਤੇ ਕੀਤੀ ਗਈ। ਟੋਰਾਂਟੋ ਪੁਲਿਸ ਮੁਤਾਬਿਕ ਇੱਕ ਪੁਰਸ਼ ਤੇ ਮਹਿਲਾ ਪਾਰਕਿੰਗ ਲੋਟ ਵਿੱਚ ਪਾਰਕ ਕੀਤੀ ਗਈ ਗੱਡੀ ਵਿੱਚ ਸਨ। ਫਿਰ ਮਹਿਲਾ ਨੇ ਹਥਿਆਰ ਨਾਲ ਪੁਰਸ਼ ਉੱਤੇ ਹਮਲਾ ਕਰਨਾ ਸ਼ੁਰੂ ਕਰ ਦਿੱਤਾ ਤੇ ਉਸ ਨਾਲ ਹੱਥੋਂ-ਪਾਈ ਵੀ ਕੀਤੀ। ਫਿਰ ਉਸ ਵਿਅਕਤੀ ਨੂੰ ਕਾਰ ਤੋਂ ਬਾਹਰ ਨਿਕਲਣ ਲਈ ਮਜਬੂਰ ਕਰ ਦਿੱਤਾ। ਪੁਲਿਸ ਨੇ ਦੱਸਿਆ ਕਿ ਉਹ ਮਹਿਲਾ ਜਦੋਂ ਕਾਰ ਲੈ ਕੇ ਜਾਣ ਲੱਗੀ ਤਾਂ ਉਸ ਵਿਅਕਤੀ ਨੇ ਕਾਰ ਦੇ ਸਾਹਮਣੇ ਵਾਲੇ ਹਿੱਸੇ ਉੱਤੇ ਛਾਲ ਮਾਰ ਕੇ ਉਸ ਨੂੰ ਰੋਕਣ ਦੀ ਕੋਸ਼ਿਸ਼ ਵੀ ਕੀਤੀ, ਪਰ ਉਹ ਜ਼ਮੀਨ ਉੱਤੇ ਜਾ ਟਿਕਿਆ। ਹੋਲਡ ਅਪ ਸਕੁਐਡ ਦੇ ਮੈਂਬਰਾਂ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਮਹਿਲਾ ਦੀ ਪਛਾਣ ਕਰਨ ਵਿੱਚ ਸਫਲ ਵੀ ਹੋ ਗਏ ਨੇ। ਟੋਰਾਂਟੋ ਦੀ 34 ਸਾਲਾ ਸੀਗਲ ਸੁਲੇਮਾਨ ਨਾਮ ਦੀ ਮਹਿਲਾ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ। ਉਸ ਉੱਤੇ ਰੌਬਰੀ ਤੇ ਹਥਿਆਰ ਨਾਲ ਹਮਲਾ ਕਰਨ ਦਾ ਚਾਰਜ ਲਗਾਇਆ ਗਿਆ। ਫਿਲਹਾਲ ਵਰਲਡ ਨਿਊਜ਼ ਖਬਰਾਂ ਦੇ ਇਸ ਬੁਲਟਨ 'ਚ ਇੰਨਾ ਹੀ। ਦੇਸ਼ ਦੁਨੀਆ ਦੀ ਬਾਕੀ ਖਬਰਾਂ ਦੀ ਜਾਣਕਾਰੀ ਲਈ ਤੁਸੀਂ ਬਣੇ ਰਹੋ ਸਾਡੇ ਨਾਲ ਚੰਡੀਗੜ੍ਹ ਟਾਈਮ ਟੀਵੀ ਤੇ। ਧੰਨਵਾਦ।